सारण प्यार प्रिय सत श्री अकाल जी। वाहिगुरु जी का खालसा, वाहिगुरु जी की फतेह। उम्मीद करदा सारे ठीक होवोगे, चढ़दी कला जोगे, परिवार सारे का ठीक होगा। सत श्री अकाल मामिका जी, सत श्री अकाल। मैं बस दो चार गल्लां अपने मन दियां करना आज तुहाडे सारे नाल। दिहाड़ी की हो, मैंने इतों क्वारंटीन चो बाहर निकलिया ना, तो दो दिन हुए मेरे ख्याल, पहला 14-15 दिन सीगे कमरे च, कोई इंग्लैंड आया सीगा मैं। तो मैं बस दो चार मन दिया, तुहानू पता ही ऑलरेडी पिछले कई महीनों तो, सॉरी माफ़ी चाहना, फोन आ गया सीगा, प्रदीप ने मैसेज कर देगा, लाइव आया फोन करी जाता, मैं माफ़ी चाहते जी। तो अपना मैं ऑलरेडी तुम्हें पता भी प्रोटेस्ट चल रहा है, शांतमई तरीके चलता पाया, बड़ी मतलब चढ़ती कला दे ने सारे साढ़े वीर भरा माता बजुर्ग सारे। तो मैं गल सिर्फ करनी सी भी आप एक दूजे ने जोड़िए तोड़िए ना, सब तो जी वी गल है, क्योंकि नतीजे आप सारे वेखे है ना, गल प्यार दी एडी अकाल पुरख ने कृपा की, मसा तो कट्ठे हुए हैं किन्ने चिर मुड़ के, किन्ने मतलब किन्ने चिर बाद मसा कि कट्ठे हुए हैं, तो गाने दल्ला होर सारिया चीज़ा सारिया चीज़ा बाद च ने, कोई ऐसा मैं सिर्फ तो सिर्फ इस चीज़ वास्ते, कोई एक मेरे ख्याल मेरी फोटो भी वायरल हो जाती मेरे परिवार, क्योंकि मैं फेसबुक नहीं चला, होर नहीं किसी पास, मेरी फोटो बॉलीवुड के आर्टिस्ट नाल, मैं नाल प्रैकी भाजी सारी खड़े, अक्षय कुमार सारी खड़े, तो कहिंदे भी सब तो वड्डी गल जो दुख लगता उदों लगता भी, जदों तुसीं दुख कर लगता ही उदों, जो तुसीं सच्चे होंदे हो, तुहानूं कोई ब्लेम करता उस चीज़ नूं लैके, आखे विक गया दला दलाल है, पैसा करके विक गया, पैसा कुछ भी करांदा है भाऊ, बट गैरत चाहीदी सी, तू हुण भी कम करता पै, ये वाह। पहली गल, पिछला गाना जिहड़ा फिलहाल आया सी ऑलमोस्ट उहनूं 1.5-2 साल हो गए, तो आ जिहड़ा हुण गाना करिया फिलहाल 2, इहनूं भी ऑलमोस्ट नहीं 1.5-2 महीने हो गए, फरवरी चलदा 2-2.5 महीने हो गए होणगे, मेरे ख्याल 3 ही महीने हो गए होणगे, उहदी जिहड़ी वीडियो वायरल हो रही है, फोटो वायरल हो रही है भी कम करदा, कोई नहीं जी सदके, कई यार मिसअंडरसटैंडिंग हो जाती होंगी बंदे नूं, या मतलब बंदे नूं जिहड़ा बंदा पाउंदा उहनूं या पूरी नॉलेज नहीं होंदी, मेरे वड्डे वीर ने या छोटे वीर ने जिसने भी पाई, मैं सिर्फ उहनूं मतलब इको गल कहनी है, एक तो वीडियो पुरानी फोटो पुरानी है, तो दूजे नंबर पर गल ये है मसला जिहड़ा जिहड़ा हर्ट कर दियां चीज़ां, मतलब जदों तुसीं मतलब अद्धी नॉलेज हुंदी है तुहानूं उस चीज़ की, नाले है बाय प्रोफेशन। दूजे नंबर पर मेरे जिहड़ी भरा दी कंपनी मतलब भरा ने बी प्रैक होनी तो जानी होनी तो खैरे होनी, उन्होंने मैं 2-2.5 महीने पहला गाना कराया सीगा, तो पैसा करके वेख गया ये करके, मेरे है ही भरा ने, उन्होंने तो पैसा बच्चे मैटर ही नहीं करता साढ़े, तो उस तो बाद सब तो पुरानी गल फिर यो कहनी है भी 2-2.5-3 महीने पुरानी गल सी, तो मसला सब तो व्डा यह है, उही गल मैं तिग्ञानी भाई नाल भी बैठा सी भी गल ओ करिए जोड़िए एक दूजे नूं तोड़िए ना, महाकाल पुरख ने कृपा की है। तो चलो मैं ये नहीं दसना भी मैं आपदा भी मैं किन्ना मतलब मैं मेरे दिलों रिस्पैक्ट किन्नी आ, मैं शो किन्नी करदा पिया या है किन्ना, या मैं किसे तो डरदा भी कोई अपना बॉलीवुड वाले तो डरदा या बॉलीवुड वाले तो सब करदा मतलब किसी गल का संकोच करदा वो करदा वो मेरे दिल च किन्ना सत्कार है मेरे आपदे लोगों लई, मेरे आपदे माँ प्यो लई, मेरे आपदे पंजाब लई, या मेरे आपदे किसानां लई, पंजाब ना कहां आपदे किसानां लई, पूरे इंडिया दे भारत दे पूरे किसानां लई, जिहड़ी जिहड़ी भी स्टेटां, तो वो मतलब बोल के या लिख के बयान करन दी लोड़ नहीं, हालांकि लिखदा भी बड़ा मैं बोलदा भी बड़ा ना, तो जे किसे मतलब तुसीं मतलब कई वारी लगदा हुंदा ना भी तुसीं ऐ करदे हो ये करदे हो वाह करदे हो, ये जिहड़ियां मतलब इंस्टाग्राम ला लईए जां मतलब फेसबुक ला लईए, इन्हां दे माध्यम राहीं थोड़ी अवेयरनैस घट्ट है, बिकॉज़ तुहानूं वी पता है भी क्यों घट्ट है, इन्हां दे एलगोरिथम दे हिसाब नाल बाहर अंदर गल्लां नहीं पहुँचन दिंदे, हुण ट्विटर है कि जिहड़ा सब तो मतलब मेन सेफ, तो मतलब जिथे न्यूज़ स्प्रैड हुंदियां ने,
ਜਿੱਥੋਂ ਨਿਊਜ਼ ਬਣਦੀ ਹੈ ਬੇਸਿਕਲੀ ਤੁਹਾਨੂੰ ਪਤਾ ਲੱਗਦਾ ਵੀ ਕਿੱਥੋਂ ਕਿਹੜੀ ਚੀਜ਼ ਟ੍ਰੈਂਡ ਕਰਦੀ ਪਈ ਹੈ ਕਿਹੜੀ ਚੀਜ਼ ਨਹੀਂ। ਤੁਸੀਂ ਇੱਕ ਵਾਰੀ ਜਾ ਕੇ ਟਵਿੱਟਰ ਚੈੱਕ ਕਰਿਓ, ਜ਼ਰੂਰ ਵੇਖਿਆ ਜੇ ਜਾ ਕੇ ਉੱਥੇ, ਮਤਲਬ ਮੈਂ ਉੱਥੇ ਲੱਗੇ ਹੋਇਆ ਜਿਵੇਂ ਜੈਜ਼ੀ ਭਾਅ ਦੇ ਨਾਲ ਕੰਟੈਕਟ ਦੇ ਵਿੱਚ ਆਲਮੋਸਟ ਅਸੀਂ ਹਰੇਕ ਚੀਜ਼, ਰਵੀ ਭਾਅ ਜੀ ਖਾਲਸਾ ਐਡ ਵਾਲੇ ਉਹਨਾਂ ਦੀਆਂ ਹਰੇਕ ਚੀਜ਼ 'ਤੇ ਰੀਟਵੀਟ ਹੁੰਦਾ, ਹਰ ਚੀਜ਼ ਬਾਰੇ ਜਿੰਨੀ ਵੀ ਅਸੀਂ ਮਤਲਬ ਕੋਈ ਵੀ ਚੀਜ਼ ਅਸੀਂ ਸਪਰੈਡ ਕਰ ਸਕਦੇ ਹੁੰਦੇ ਹਾਂ ਲੱਗੇ ਹਾਂ। ਗੱਲ ਹੋਰ ਕੋਈ ਨਹੀਂ, ਮਤਲਬ ਮਸਲਾ ਇਹ ਤੁਸੀਂ ਜਦੋਂ ਦਿਲੋਂ ਐਂ ਨਹੀਂ ਗਾ ਵੀ ਸ਼ੋਅ ਕਰਨ ਨੂੰ ਜਾਂ ਗੱਲ ਕਰਨ ਨੂੰ, ਸਾਡੀ ਵੈਸੇ ਵੀ ਚਲੋ ਕਲਾਕਾਰ ਹੁੰਦੇ ਅਤੇ ਇੱਕ ਅੱਡ ਡਿਊਟੀ ਲਾਈ ਹੈ ਅਕਾਲ ਪੁਰਖ ਨੇ, ਤੁਸੀਂ ਲੋਕਾਂ ਨੇ ਸਾਰਿਆਂ ਨੇ ਸਾਡੀ ਡਿਊਟੀ ਲਾਈ ਹੈ ਵੀ ਅਸੀਂ ਕਰੀਏ ਅਵੇਅਰ ਕਰੀਏ ਹਰੇਕ ਚੀਜ਼ ਨੂੰ ਲੈ ਕੇ, ਅਤੇ ਜੇ ਨਾ ਵੀ ਹੁੰਦੇ ਤਾਂ ਜੇ ਇੱਥੇ ਨਹੀਂ ਖਲੋਤੇ ਆਪਾਂ ਆਪਣੇ ਲੋਕਾਂ ਲਈ, ਇੱਥੇ ਨਹੀਂ ਖਲੋਤੇ ਫਿਰ ਖਲੋਣਾ ਕਦੋਂ। ਸਭ ਤੋਂ ਵੱਡੀ ਚੀਜ਼ ਤੁਸੀਂ ਯਕੀਨ ਨਹੀਂ ਮੰਨਣਾ, 15-18 ਦਿਨ ਹੋ ਗਏ ਅਸੀਂ ਇੱਥੇ, ਮਤਲਬ ਇੱਕ ਦੋ ਕਮਰਿਆਂ 'ਚ, ਇੱਕ ਕਮਰੇ 'ਚ ਮੈਕਸੀਮਮ, ਦੂਜੇ ਕਮਰੇ 'ਚ ਜਾ ਸਕਦੇ ਹੁੰਦੇ ਹਾਂ ਕਿਉਂਕਿ ਕੁਆਰੰਟੀਨ ਹੈ, ਇੱਥੇ ਬਾਹਰ ਅੰਦਰ ਜਾਣ ਨਹੀਂ ਦਿੰਦੇ, ਰਾਈਟ, ਅਤੇ ਜੁਰਮਾਨਾ ਵੀ ਹੈ ਅਤੇ ਊਂ ਵੀ ਕਹਿੰਦੇ ਮਤਲਬ ਦੂਜਾ, ਮਤਲਬ ਕੋਈ ਹੋਰ ਅੰਗਰੇਜ਼ੀ ਵਾਲਾ ਵੀ ਬਾਹਰ ਕੀ ਕਰਨਾ ਆਪਾਂ। ਅਤੇ ਜਦੋਂ ਕੋਈ ਗੱਲ ਸ਼ੇਅਰ, ਹਾਂ ਸਭ ਤੋਂ ਪਹਿਲਾਂ ਮੈਂ ਕੱਲ੍ਹ ਪਰਸੋਂ ਦਾ ਨਾ ਮੈਂ ਸੰਸਦ 'ਤੇ ਦੀਆਂ 3-4 ਵੇਖਦਾ ਪਿਆ ਸੀ, ਮਤਲਬ ਰੋਜ਼ ਵਾਂਗੂ 3-4 ਵੀਡੀਓਜ਼ ਆਉਂਦੀਆਂ ਨੇ ਕੁਇਟ, ਮਤਲਬ ਛੋਟੇ ਛੋਟੇ ਕਲਿੱਪਸ। ਮੈਂ ਹੁਣ ਸਾਰੇ MPs ਦਾ ਧੰਨਵਾਦ ਕਰਦਾ ਜਿਹੜੇ ਸਾਡੇ ਕਿਸਾਨ ਵੀਰਾਂ ਲਈ, ਭਰਾਵਾਂ ਲਈ, ਬਜ਼ੁਰਗਾਂ ਲਈ ਖਲੋਤੇ ਨੇ, ਜਿਨ੍ਹਾਂ ਨੇ ਕੰਮ ਕੀਤਾ। ਮਾਫੀ ਸੋਨਾ ਵਿੱਚ ਫੋਨ ਆ ਜਾਂਦੇ ਨੇ, ਰੀਲੀ ਵੈਰੀ ਸੋਰੀ। ਅਤੇ ਮੈਂ ਉਹਨਾਂ ਸਾਰੇ MPs ਦਾ ਧੰਨਵਾਦ ਕਰਦਾ ਜਿਹੜੇ ਸਾਡੇ ਲਈ ਖੜ੍ਹੇ ਆ, ਜਿਨ੍ਹਾਂ ਨੇ ਸਾਡੇ ਲਈ ਰਿਕੁਐਸਟਾਂ ਕੀਤੀਆਂ, ਭਾਵੇਂ ਉਹ ਮਤਲਬ ਕਿਸਾਨ ਦੇ ਕਿਸਾਨੀ ਬੈਕਗਰਾਊਂਡ 'ਚ ਹੈਗੇ ਨੇ ਭਾਵੇਂ ਨਹੀਂ, ਅਤੇ ਜਿਨ੍ਹਾਂ ਜਿਨ੍ਹਾਂ ਨੇ ਰੀਲੀ ਵੈਰੀ ਸੋਰੀ ਫੋਨ 'ਤੇ ਫੋਨ ਆ ਰਹੇ ਨੇ, ਰੀਲੀ ਵੈਰੀ ਸੋਰੀ ਰਮਨ ਭਾਈ ਦਾ ਸੀ। ਅਤੇ ਮੈਂ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਮੈਂ ਸਿਰਫ 'ਤੇ ਸਿਰਫ ਮੈਂ ਨਾ ਮੇਰਾ ਜਿਹੜਾ ਮੇਨ ਮੋਟਿਵ, ਚਲੋ ਮੈਂ ਵੈਸੇ ਗੱਲ ਤੁਹਾਡੇ ਨਾਲ ਕਲੀਅਰ ਕਰਤੀ, ਅਤੇ ਇੱਕ ਆਪਣਾ ਮੱਖਣ ਗਿਆਨੀ ਭਾਈ ਨੂੰ ਆਵਾਜ਼ ਮਾਰ 10 ਮਿੰਟ ਨਾਮ 'ਤੇ ਜਪੀਏ, ਅਤੇ ਆਪਾਂ 10 ਮਿੰਟ ਨਾਮ ਜਪੀਏ, ਸਾਇਲੈਂਟ ਕਰ ਲੈਣਾ। ਪਤਾ ਨਹੀਂ ਕਿਉਂ ਮੈਂ ਬਸ ਮੈਂ ਫਿਰ ਵੀ ਤੁਹਾਡੇ ਨਾਲ ਸਿਰਫ ਅਤੇ ਸਿਰਫ ਇੱਕੋ ਗੱਲ ਕਰਨੀ ਸੀਗੀ, ਅਤੇ ਇੱਕ ਤਾਂ ਕੋਈ ਨੇੜੇ ਪਰਿਵਾਰ ਬੈਠਾ ਤੁਹਾਡਾ ਨੇੜੇ, ਤਾਂ ਆਵਾਜ਼ ਮਾਰ ਲਓ ਆਪਾਂ 10 ਮਿੰਟ ਨਾਮ ਜਪਦੇ ਹਾਂ ਸਾਰੇ, ਤੁਹਾਨੂੰ ਵਧੀਆ ਲੱਗੂਗਾ, ਸਤਨਾਮ ਵਾਹਿਗੁਰੂ ਜਪਾਂਗੇ। ਅਤੇ ਗੱਲ ਫਿਰ ਆਪਾਂ ਜੋੜਨ ਦੀ ਕਰੀਏ, ਤੋੜੀਏ ਨਾ। ਫੋਟੋ ਕੱਲ੍ਹ ਪਰਸੋਂ ਦੀ ਵਾਇਰਲ ਹੋਈ ਜਾਂਦੀ ਹੈ ਵੀ ਅਖੇ MEWIRK ਕੰਮ ਕਰ ਰਿਹਾ MEWIRK, ਮੈਂ ਭਾਅ ਜੀ 20 ਦਿਨਾਂ ਤੋਂ ਤਾਂ ਆਲਮੋਸਟ ਇੰਗਲੈਂਡ ਬੈਠਾ, ਅਤੇ ਉਹ ਜਿਹੜੀ ਵੀਡੀਓ ਦੀ ਵਾਇਰਲ ਕਰ ਰਹੇ ਆਲਮੋਸਟ 2-2.5-3 ਮਹੀਨੇ ਪੁਰਾਣੀ ਆ। ਅਤੇ ਫਿਰ ਦੂਜੀ ਗੱਲ ਹੈ ਵੀ ਆਪਣੇ ਭਰਾਵਾਂ ਲਈ ਕੀਤਾ ਸੀ ਉਦੋਂ ਵੀ ਜਦੋਂ ਵੀ ਕੀਤਾ ਸੀਗਾ, ਰਾਈਟ, ਅਤੇ ਇਹ 'ਚ ਕੋਈ ਪੈਸਾ ਪੂਸਾ ਨਹੀਂ, ਜੋ ਸੀਟਾਂ ਬਹੁਤ, ਅਕਾਲ ਪੁਰਖ ਨੇ ਬੜਾ ਦਿੱਤਾ ਪੈਸਾ, ਬਹੁਤ ਪੈਸਾ, ਬਹੁਤ ਕਿਰਪਾ ਹੀ, ਅਕਾਲ ਪੁਰਖ ਬੈਠਾ ਆਪਾਂ ਇੱਕ ਦੇਣੇ ਵਾਲਾ, ਅਤੇ ਗਾਂਹ ਵੀ ਦੇਣਾ ਉਹਨੇ, ਕੋਈ ਮਸਲਾ ਨਹੀਂ ਗਾ, ਬਾਬਾ ਬੈਠਾ। ਜੇ ਤੁਹਾਡੀ ਨੀਤ ਸਿੱਧੀ ਹੈ, ਤੁਸੀਂ ਚੰਗੇ ਤਰੀਕੇ ਨਾਲ ਮਤਲਬ ਕੰਮ ਕਰਦੇ ਪਏ ਹੋ, ਮਿਹਨਤ ਕਰਦੇ ਪਏ ਹੋ ਕਿਸੇ ਵੀ ਫੀਲਡ ਦੇ ਵਿੱਚੋਂ, ਚਾਹੇ ਤੁਸੀਂ ਕਲਾਕਾਰ ਹੋ ਜਾਂ ਕੋਈ ਵੀ ਫੀਲਡ ਹੁੰਦੀ ਤੁਹਾਡੀ, ਅਤੇ ਅਕਾਲ ਪੁਰਖ ਬਾਂਹ ਫੜਦੀ ਫੜਦਾ। ਅਤੇ ਜਦੋਂ ਕੋਈ ਬੰਦਾ ਚੱਲਦਾ ਹੁੰਦਾ, ਕੋਈ ਵੀ ਕਲਾਕਾਰ ਚੱਲੇ ਜਾਂ ਕੋਈ ਵੀ ਪੋਲੀਟੀਸ਼ੀਅਨ ਚੱਲੇ ਜਾਂ ਕੋਈ ਵੀ ਚੱਲਦਾ ਹੁੰਦਾ ਨਾ, ਅਤੇ ਉਦੋਂ ਕੋਈ ਨਾ ਕੋਈ ਨੇਕੀ ਗੱਲ ਚਲੋ ਹੁੰਦੀ ਰਹਿੰਦੀ ਹੁੰਦੀ ਆ। ਬਟ ਚਲੋ ਮੇਰੀ ਇਹ ਸੀ, ਮਤਲਬ ਮੇਰਾ ਮਤਲਬ ਇਹ ਸੀਗਾ ਵੀ ਮੈਂ ਤੁਹਾਨੂੰ ਕਲੀਅਰ ਕਰਦਾ। ਨਵਨੱਤੀ ਸਿੰਘ ਕਹਿੰਦਾ ਸਿਰੇ ਦਾ ਪਖੰਡੀ, ਮੈਨੂੰ ਕਹਿਣ ਡਿਆ ਤਾਂ ਵੀਰ ਮੈਂ ਮਾਫ਼ੀ ਚਾਹੁੰਦਾ ਤੈਨੂੰ ਕੁਛ ਇੱਦਾਂ ਦਾ ਲੱਗਿਆ, ਪਰ ਜੇ ਹੁਣ ਕਿਸੇ ਹੋਰ ਨੂੰ ਕਹਿੰਗਾ ਤਾਂ ਕੀ। ਅਤੇ ਮੈਂ ਨਾਮ ਜਪਣ ਦੀ ਗੱਲ ਪਹਿਲੀ ਵਾਰੀ ਨਹੀਂ ਜਪਣ ਲੱਗਿਆ, ਕਿਤੇ ਕਹੂੰ ਵੀ ਹੁਣ ਕੁਛ ਵੀ ਕਿਸੇ ਗੱਲ ਕਰਕੇ ਜਪਣ ਲੱਗਿਆ। ਵੈਸੇ ਮੇਰਾ ਕਈ ਦਿਨਾਂ ਦਾ ਮਨ ਸੀ, ਪਰ ਥੋੜ੍ਹਾ ਟਾਈਮ ਡਿਫਰੈਂਸ ਕਰਕੇ ਕਦੇ ਜਿਵੇਂ ਚਲੋ ਭਾਅ ਜੀ ਹੋਣੀ 2-3 ਕਦੇ ਨਹੀਂ ਹੋਏ ਇਹਨਾਂ ਨੂੰ ਆਇਆਂ ਨੂੰ, ਕੱਲ੍ਹ ਪਰਸੋਂ ਅਸੀਂ ਮਤਲਬ ਬਰਮਿੰਘਮ ਵਾਲੇ ਪਾਸੇ ਸੀਗੇ, ਅਤੇ ਗੱਡੀ ਸੀ, ਕਈ ਵਾਰੀ ਬਾਹਰ ਇੰਟਰਨੈਟ ਨਹੀਂ ਚੱਲਦਾ ਹੁੰਦਾ ਕਿਉਂਕਿ ਇੰਡੀਆ ਵਾਲਾ ਕਨੈਕਸ਼ਨ, ਫਿਰ ਹੋਟਲ ਦੇ ਵਿੱਚ ਵਾਈਫਾਈ ਨਾਲ ਇੰਟਰਨੈਟ ਹੁੰਦਾ, ਅਤੇ ਬਸ ਆਪਾਂ ਨਾਮ ਜਪੀਏ 5-7 ਮਿੰਟ, ਕਾਲ ਪੁਰਖ ਕਿਰਪਾ ਕਰਦੇ। ਅਤੇ ਬਾਕੀ ਫਿਰ ਉਹੀ ਗੱਲ ਕਿ ਆਪਾਂ ਜੋੜਨਾ ਤੋੜਨਾ ਨੀਗਾ, ਅਤੇ ਬਾਕੀ ਬੈਠਾ ਕਾਲ ਪੁਰਖ ਸਾਰਿਆਂ ਨੂੰ ਸਮੱਤ ਬਖਸ਼ੇ, ਸਾਰੇ ਮਤਲਬ ਅਰਦਾਸ ਕਰੀਏ ਆਪਾਂ ਐਸ ਸੂਨ ਐਸ ਪੋਸੀਬਲ ਜਿੰਨੀ ਛੇਤੀ ਹੋ ਸਕਦਾ ਕਾਲ ਪੁਰਖ ਕਿਰਪਾ ਕਰੇ, ਅਤੇ ਜਿਹੜੇ ਬਿੱਲ ਰੱਦ ਹੁਣ, ਅਤੇ ਆਪਣੇ ਬਜ਼ੁਰਗ ਮਾਤਾ ਪਿਤਾ ਸੱਜਣ ਜਿੰਨੇ ਵੀ ਉੱਥੇ ਬੈਠੇ ਨੇ ਉਹ ਐਸ ਸੂਨ ਐਸ ਪੋਸੀਬਲ ਘਰ ਵਾਪਸ ਆਉਣ ਜਿੰਨੀ ਛੇਤੀ ਹੋ ਸਕਦਾ। ਅਤੇ ਵਿੱਚ ਕਈ ਸੱਜਣ ਮਿੱਤਰ ਬੈਠੇ ਨੇ, ਕੁਛ ਕਹਿ ਦੇ, ਕੁਛ ਕੋਈ ਕੁਛ ਕਹੀ ਜਾਵੇ, ਮੈਂ ਤੁਹਾਨੂੰ ਸਿਰਫ ਅਤੇ ਸਿਰਫ ਇੱਕ ਗੱਲ ਕਹਿਣੀ ਸੀ,
ਸਤ ਨਾਮ ਵਾਹਿਗੁਰੂ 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 ਸਤ ਪੰਜਾਬੀ ਸਿਨੇਮਾ ਤੇ ਸੰਗੀਤ ਜਗਤ ਦੀ ਹੋਰ ਲੇਟੈਸਟ ਅਪਡੇਟਸ ਲਈ ਸਾਡਾ ਫੇਸਬੁੱਕ ਪੇਜ ਬਾਲੀਵੁੱਡ ਤੜਕਾ ਪੰਜਾਬੀ ਲਾਈਕ ਕਰੋ ਤੇ ਯੂਟਿਊਬ ਚੈਨਲ ਸਬਸਕ੍ਰਾਈਬ ਕਰੋ।